ਹਾਂਜੀ ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਆਪਣੇ ਚੈਨਲ ਯੂਟਿਊਬ ਫਾਰਮਰ 'ਤੇ ਤੁਹਾਡਾ ਸਵਾਗਤ ਹੈ। ਅਤੇ ਅੱਜ ਆਪਾਂ ਗੱਲ ਕਰਨ ਲੱਗੇ ਹਾਂ ਪੰਜਾਬ ਦੇ ਮੌਸਮ ਵਿੱਚ 1 ਤੋਂ 5 ਜੂਨ ਤੱਕ, ਅਤੇ ਇਸ ਦੇ ਨਾਲ ਜਿਹੜਾ ਹਰਿਆਣਾ ਅਤੇ ਰਾਜਸਥਾਨ ਦਾ ਇਲਾਕਾ ਨੇ ਇਹਨਾਂ ਦੇ ਵੀ ਮੌਸਮ ਦੀ ਗੱਲ ਕਰਾਂਗੇ ਕਿ 1 ਤੋਂ ਲੈ ਕੇ 5 ਜੂਨ ਤੱਕ ਮੌਸਮ ਕਿਸ ਤਰ੍ਹਾਂ ਦਾ ਰਹੇਗਾ ਅਤੇ ਕੀ ਇਸ ਵਿੱਚ ਕੋਈ ਤਬਦੀਲੀ ਆਉਣ ਦੀ ਉਮੀਦ ਹੈ ਜਾਂ ਕਿਸ ਤਰ੍ਹਾਂ, ਜੋ ਵੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ। ਸੋ ਇਸ ਵੀਡੀਓ ਨੂੰ ਅੰਤ ਤੱਕ ਦੇਖਿਓ ਅਤੇ ਆਪਣਾ ਚੈਨਲ ਯੂਟਿਊਬ ਫਾਰਮਰ ਇਸ ਨੂੰ ਸਬਸਕ੍ਰਾਈਬ ਵੀ ਕਰ ਲਓ ਤਾਂ ਜੋ ਆਪਣੀਆਂ ਵੀਡੀਓਜ਼ ਨੇ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਅਤੇ ਹੁਣ ਗੱਲ ਕਰਦੇ ਹਾਂ ਆਪਾਂ ਮੌਸਮ ਦੀ। ਇਹ ਜਿਹੜਾ ਮੌਸਮ ਹੈ ਇਸ ਸਮੇਂ ਤਕਰੀਬਨ ਪੂਰੀ ਤਰ੍ਹਾਂ ਗਰਮੀ ਵਾਲਾ ਬਣਿਆ ਹੋਇਆ ਹੈ। ਇਹ ਗਰਮੀ ਦਾ ਦੌਰ ਇਸੇ ਤਰ੍ਹਾਂ ਆਉਣ ਵਾਲੇ 3-4 ਦਿਨਾਂ ਤੱਕ ਜਾਰੀ ਰਹੇਗਾ ਅਤੇ 3 ਤਰੀਕ ਤੱਕ ਕਿਸੇ ਵੀ ਤਰ੍ਹਾਂ ਦੀ ਕੋਈ ਬਦਲੀ ਕਾਰਵਾਈ ਦੀ ਫਿਲਹਾਲ ਆਸਾਰ ਨਹੀਂ ਹਨ। ਜਿਹੜੀਆਂ ਹੁਣ ਦੱਖਣੀ ਅਤੇ ਪੱਛਮੀ ਹਵਾਵਾਂ ਚੱਲ ਰਹੀਆਂ ਹਨ, ਇਹ ਖੁਸ਼ਕ ਹਵਾਵਾਂ ਜੋ ਕਿ ਪਾਕਿਸਤਾਨ ਅਤੇ ਹੋਰ ਅੱਗੋਂ ਰੇਤਲੇ ਇਲਾਕੇ ਹਨ ਜਿਨ੍ਹਾਂ ਵਿੱਚ ਉਹਨਾਂ ਵਿੱਚੋਂ ਆ ਰਹੀਆਂ ਹਨ, ਅਤੇ ਜਿਸ ਕਾਰਨ ਤਾਪਮਾਨ ਵਿੱਚ ਵਾਧਾ ਹੋ ਰਿਹਾ ਹੈ ਅਤੇ ਤਾਪਮਾਨ ਪੰਜਾਬ ਦਾ 44 ਤੋਂ ਲੈ ਕੇ 45 ਡਿਗਰੀ ਤੱਕ ਰਿਕਾਰਡ ਕੀਤਾ ਗਿਆ ਹੈ ਅਤੇ ਨਾਲ ਲੱਗਦੇ ਇਲਾਕੇ ਰਾਜਸਥਾਨ ਅਤੇ ਹਰਿਆਣਾ ਇਹਨਾਂ ਇਲਾਕਿਆਂ ਵਿੱਚ ਵੀ ਤਾਪਮਾਨ ਇਸ ਤਰ੍ਹਾਂ ਬਣਿਆ ਹੈ। ਰਾਜਸਥਾਨ ਦੇ ਕਈ ਇਲਾਕਿਆਂ 'ਚ ਤਾਪਮਾਨ 47 ਤੋਂ 48 ਡਿਗਰੀ ਤੱਕ ਹੈ। ਅਤੇ ਜੇ ਆਪਾਂ ਗੱਲ ਕਰੀਏ ਵੀ ਮੀਂਹ ਦੀ ਜਾਂ ਕੋਈ ਬੱਦਲਬਾਈ, ਤਾਂ 4 ਤਰੀਕ ਤਕਰੀਬਨ ਰਾਤ ਤੋਂ ਲੈ ਕੇ 5 ਤਰੀਕ ਰਾਤ ਤੱਕ ਇਸ ਸਮੇਂ ਦੇ ਦੌਰਾਨ ਪੰਜਾਬ ਦੇ ਇਲਾਕਿਆਂ ਉੱਤੇ ਹਲਕੀ ਫੁਲਕੀ ਬੱਦਲਬਾਈ ਆ ਸਕਦੀ ਹੈ, ਅਤੇ ਜਿਸ ਵਿੱਚ ਆਪਾਂ ਕਹਿ ਸਕਦੇ ਹਾਂ ਵੀ ਪੰਜਾਬ ਦੇ 1-2 ਥਾਵਾਂ 'ਤੇ ਹਲਕੀ ਫੁਲਕੀ ਛਿੱਟੇਦਾਰ ਵਰਖਾ ਹੋ ਸਕਦੀ ਹੈ, ਪਰ ਇਸ ਵਿੱਚ ਕੋਈ ਜ਼ਿਆਦਾ ਚਾਂਸ ਇਸ ਦੇ ਨਹੀਂ ਹਨ। ਜਿਹੜੇ ਮੀਂਹ ਹੈ ਇਸਦੇ ਚਾਂਸ ਦੇ 30 ਤੋਂ ਲੈ ਕੇ 40% ਤੱਕ ਹੀ ਆਸਾਰ ਹਨ, ਪਰ ਬੱਦਲਬਾਈ ਹੋਣ ਨਾਲ ਜਿਹੜੀ ਗਰਮੀ ਹੈ ਇਸ ਤੋਂ ਕੁਝ ਰਾਹਤ ਜ਼ਰੂਰ ਮਿਲ ਜਾਵੇਗੀ, ਪਰ ਉਸ ਤੋਂ ਬਾਅਦ ਜਿਹੜਾ ਤਾਪਮਾਨ ਹੈ ਫਿਰ ਉਸ ਤਰ੍ਹਾਂ ਵਧਣਾ ਸ਼ੁਰੂ ਹੋ ਜਾਵੇਗਾ। ਅਤੇ ਜੇ ਆਪਾਂ ਗੱਲ ਕਰੀਏ ਮੌਨਸੂਨ ਦੀ, ਤਾਂ ਮੌਨਸੂਨ ਵਿੱਚ ਅਜੇ ਕਾਫੀ ਲੰਬਾ ਸਮਾਂ ਬਾਕੀ ਹੈ ਜਿਹੜੀ ਪੰਜਾਬ ਵਿੱਚ ਆਉਣ 'ਚ, ਅਤੇ ਇਸ ਸਮੇਂ ਮੌਨਸੂਨ ਭਾਰਤ ਦੇ ਕੇਰਲਾ ਵਿੱਚ ਵੀ ਨਹੀਂ ਆਈ ਹੈ ਅਤੇ ਕੇਰਲਾ ਵਿੱਚ ਵੀ ਇਸ ਸਮੇਂ ਦੇਰੀ ਦੇ ਨਾਲ 4 ਤੋਂ ਲੈ ਕੇ 5 ਜੂਨ ਦੇ ਕਰੀਬ ਇਹ ਦਾਖਲ ਹੋਵੇਗੀ ਅਤੇ ਉਸ ਤੋਂ ਤਕਰੀਬਨ ਪੰਜਾਬ ਤੱਕ ਆਉਣ ਦੇ 1 ਮਹੀਨਾ ਲੱਗ ਜਾਂਦਾ ਹੈ। ਸੋ ਸੰਖੇਪ ਵਿੱਚ ਜਾਣਕਾਰੀ ਇਹੀ ਹੈ ਕਿ ਮੌਸਮ ਇਸ ਤਰ੍ਹਾਂ ਗਰਮੀ ਵਾਲਾ ਬਣਿਆ ਰਹੇਗਾ, 4 ਤੋਂ ਲੈ ਕੇ 5 ਜੂਨ ਵਿੱਚ ਪੰਜਾਬ ਦੇ ਇਲਾਕਿਆਂ ਉੱਤੇ ਬੱਦਲਬਾਈ ਆ ਸਕਦੀ ਹੈ ਜਿਸ ਨਾਲ ਗਰਮੀ ਤੋਂ 1-2 ਦਿਨਾਂ ਲਈ ਰਾਹਤ ਮਿਲੇਗੀ ਅਤੇ ਉਸ ਤੋਂ ਬਾਅਦ ਫਿਰ ਇਸ ਤਰ੍ਹਾਂ ਗਰਮੀ ਦਾ ਦੌਰ ਜਾਰੀ ਰਹੇਗਾ। ਧੰਨਵਾਦ ਜੀ।